ਮੈਕਸੀਕੋ ਦਾ ਜੋਜ਼ ਸੈਲਵਾਡੋਰ ਅਲਵਾਰਿੰਗਾ ਪੂਰੀ ਦੁਨੀਆ ਵਿੱਚ ਇਕੱਲਾ ਇਨਸਾਨ ਹੈ ਜੋ ਦੁਨੀਆ ਦੇ ਸਭ ਤੋਂ ਵੱਡੇ ਓਸ਼ਨ ਪੈਸੀਫਿਕ ਓਸ਼ਨ ਵਿੱਚ 438 ਦਿਨ ਇੱਕ ਛੋਟੀ ਜਿਹੀ ਬੋਟ ਦੇ ਵਿੱਚ ਰਿਹਾ ਅਤੇ ਜਿੰਦਾ ਬਚ ਕੇ ਵਾਪਸ ਆਇਆ। ਦੋਸਤੋ, ਸਵਾਗਤ ਹੈ ਤੁਹਾਡਾ ਜਾਣ ਪੰਜਾਬੀ ਚੈਨਲ ਇਸ ਦੀ ਨਵੀਂ ਵੀਡੀਓ ਵਿੱਚ। ਪੈਸੀਫਿਕ ਓਸ਼ਨ ਸਾਡੀ ਸੋਚ ਤੋਂ ਵੀ ਕਿਤੇ ਜ਼ਿਆਦਾ ਵੱਡਾ ਹੈ। ਜੇਕਰ ਚਿਲੀ ਦੇਸ਼ ਦੇ ਕੋਲ ਪੈਸੀਫਿਕ ਓਸ਼ਨ ਦੇ ਵਿੱਚ ਅਰਥ ਦੇ ਆਰ-ਪਾਰ ਸੁਰਾਖ ਕੀਤਾ ਜਾਵੇ ਤਾਂ ਇਹ ਸੁਰਾਖ ਅਰਥ ਦੇ ਦੂਸਰੀ ਸਾਈਡ ਪੈਸੀਫਿਕ ਓਸ਼ਨ ਦੇ ਵਿੱਚ ਹੀ ਨਿਕਲੇਗਾ। ਸਾਡੀ ਅਰਥ ਤੇ ਕੁੱਲ 5 ਓਸ਼ਨ ਪਾਏ ਜਾਂਦੇ ਹਨ। ਇਹਨਾਂ 5 ਓਸ਼ਨਾਂ ਵਿੱਚ ਪੈਸੀਫਿਕ ਓਸ਼ਨ ਸਭ ਤੋਂ ਵੱਡਾ ਹੈ। ਇਹ ਟੋਟਲ 165 ਸਕੁਅਰ ਕਿਲੋਮੀਟਰ ਏਰੀਆ ਵਿੱਚ ਫੈਲਿਆ ਹੋਇਆ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਪੂਰੀ ਦੁਨੀਆ ਦੀ ਟੋਟਲ ਲੈਂਡ ਯਾਨੀ ਕਿ ਟੋਟਲ ਜ਼ਮੀਨ 148 ਮਿਲੀਅਨ ਸਕੁਅਰ ਕਿਲੋਮੀਟਰ ਹੈ, ਜਿਸ ਦਾ ਮਤਲਬ ਹੋਇਆ ਕਿ ਬਾਕੀ 4 ਓਸ਼ਨ ਤੋਂ ਬਿਨਾਂ ਜੇਕਰ ਇਕੱਲੇ ਪੈਸੀਫਿਕ ਓਸ਼ਨ ਵਿੱਚ ਦੁਨੀਆ ਦੇ ਸਾਰੇ ਮਾਊਂਟੇਨਸ, ਫੋਰੈਸਟਸ, ਪਲੇਨ ਲੈਂਡ ਅਤੇ ਵੈਲੀਆਂ ਮਿਲਾ ਦਿੱਤੀਆਂ ਜਾਣ ਤਾਂ ਵੀ ਇਹ ਕਾਫੀ ਖਾਲੀ ਬਚ ਜਾਏਗਾ। ਇਸ ਵਿੱਚ ਹੋਰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਸ ਪੂਰੇ ਓਸ਼ਨ ਵਿੱਚ ਕੋਈ ਵੀ ਵੱਡਾ ਕੰਟੀਨੈਂਟ ਨਹੀਂ ਹੈ, ਸਿਰਫ ਕੁਝ ਛੋਟੇ ਆਈਲੈਂਡ ਹਨ ਜੋ ਇਸ ਵਿਸ਼ਾਲ ਸਮੁੰਦਰ ਵਿੱਚ ਛੋਟੇ ਡਾਟ ਵਾਂਗ ਲੱਗਦੇ ਹਨ। ਤੇ ਸੋਨੇ ਤੇ ਸੁਹਾਗਾ ਇਹ ਹੈ ਕਿ ਇਨਸਾਨ ਮੂਨ ਤੇ ਤਾਂ ਕਦਮ ਰੱਖ ਚੁੱਕਾ ਹੈ, ਪਰ ਇੱਥੇ ਕੁਝ ਆਈਲੈਂਡ ਇਦਾਂ ਦੇ ਹਨ ਜਿਨ੍ਹਾਂ ਤੇ ਅੱਜ ਤੱਕ ਇਨਸਾਨ ਨੇ ਕਦਮ ਤੱਕ ਨਹੀਂ ਰੱਖਿਆ। ਯਾਨੀ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਕਿ ਇਸ ਪੈਸੀਫਿਕ ਓਸ਼ਨ ਵਿੱਚ ਜੇਕਰ ਕੋਈ ਇਨਸਾਨ ਗੁੰਮ ਹੋ ਜਾਵੇ ਤਾਂ ਉਸ ਦੇ ਮਿਲ ਜਾਣ ਦੇ ਚਾਂਸ ਨਾ ਦੇ ਬਰਾਬਰ ਹਨ। ਪਰ ਅੱਜ ਅਸੀਂ ਤੁਹਾਨੂੰ ਇੱਕ ਇਦਾਂ ਦੇ ਇਨਸਾਨ ਦੀ ਰੀਅਲ ਸਟੋਰੀ ਬਾਰੇ ਦੱਸਾਂਗੇ ਜੋ ਆਪਣੀ ਛੋਟੀ ਬੋਟ ਵਿੱਚ ਪੈਸੀਫਿਕ ਓਸ਼ਨ ਵਿੱਚ ਗੁੰਮ ਹੋ ਗਿਆ ਸੀ। ਉਹ ਵੀ ਕੋਈ 10 ਜਾਂ 20 ਦਿਨਾਂ ਤੱਕ ਨਹੀਂ, ਬਲਕਿ 438 ਦਿਨਾਂ ਤੱਕ। ਜੀ ਹਾਂ, ਇਸ ਇਨਸਾਨ ਨੇ ਐਕਸੀਡੈਂਟਲੀ ਇੱਕ ਅਜਿਹਾ ਵਰਲਡ ਰਿਕਾਰਡ ਬਣਾ ਦਿੱਤਾ ਜਿਸ ਨੂੰ ਚਾਹ ਕੇ ਵੀ ਕੋਈ ਤੋੜਨਾ ਨਹੀਂ ਚਾਹੇਗਾ। ਸਮੁੰਦਰ ਵਿੱਚ ਇਕੱਲਿਆਂ ਸਭ ਤੋਂ ਵੱਧ ਵਕਤ ਬਿਤਾਉਣ ਦਾ ਇਹ ਵਰਲਡ ਰਿਕਾਰਡ ਜੋਜ਼ ਸੈਲਵਾਡੋਰ ਅਲਵਾਰਿੰਗਾ ਨੇ ਬਣਾਇਆ, ਜਿਸ ਨੇ ਸਮੁੰਦਰ ਵਿੱਚ 438 ਦਿਨ ਗੁਜ਼ਾਰੇ, ਉਹ ਵੀ 7 ਫੁੱਟ ਦੀ ਛੋਟੀ ਬੋਟ ਦੇ ਵਿੱਚ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਬਹੁਤ ਜ਼ਿਆਦਾ ਖਤਰਨਾਕ ਸਮੁੰਦਰ ਵਿੱਚ ਇਹ ਬਚ ਕਿਵੇਂ ਗਿਆ। ਪਰ ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਇਹ ਸਮੁੰਦਰ ਵਿੱਚ ਗਿਆ ਕਿਵੇਂ। ਇਹ ਗੱਲ ਹੈ 2012 ਦੀ, ਜਦੋਂ ਮੈਕਸੀਕੋ ਦੇ ਇੱਕ ਛੋਟੇ ਪਿੰਡ ਕੋਸਟਾ ਅਜ਼ੂਲ ਵਿੱਚ ਜੋਜ਼ ਰਹਿੰਦਾ ਸੀ। ਜੋਜ਼ ਉਸ ਸਮੇਂ 36 ਸਾਲ ਦਾ ਸੀ। ਇਹ ਇੱਕ ਵਧੀਆ ਮਛੇਰਾ ਹੁੰਦਾ ਸੀ। 17 ਨਵੰਬਰ 2012 ਵਾਲੇ ਦਿਨ ਜੋਜ਼ ਆਪਣੇ ਸਾਥੀ ਨਾਲ ਫਿਸ਼ਿੰਗ ਕਰਨ ਲਈ ਨਿਕਲਿਆ। ਇਹਨਾਂ ਦਾ ਪਲਾਨ ਸੀ ਕਿ ਇਹ ਸਮੁੰਦਰ ਵਿੱਚ 30 ਘੰਟੇ ਕੰਮ ਕਰਕੇ ਵਾਪਸ ਆ ਜਾਣਗੇ। ਇਸ ਕਾਰਨ ਇਹਨਾਂ ਕੋਲ ਜ਼ਿਆਦਾ ਸਮਾਨ ਨਹੀਂ ਸੀ। ਇਹ ਛੋਟੀ ਬੋਟ ਵਿੱਚ ਇੰਜਨ ਤੇ ਇੱਕ ਫ੍ਰਿਜ ਸੀ ਜਿਸ ਵਿੱਚ ਉਹਨਾਂ ਨੇ ਮਛਲੀਆਂ ਸਟੋਰ ਕਰਨੀਆਂ ਸਨ। ਆਪਣੇ ਨਾਲ ਸਿਰਫ ਇੱਕ ਦਿਨ ਦਾ ਖਾਣਾ ਲੈ ਕੇ ਜਾਣ ਵਾਲੇ ਜੋਜ਼ ਨੂੰ ਇਹ ਨਹੀਂ ਪਤਾ ਸੀ ਕਿ ਆਉਣ ਵਾਲੇ 14 ਮਹੀਨੇ ਉਸਦੀ ਜ਼ਿੰਦਗੀ ਵਿੱਚ ਖੌਫਨਾਕ ਦਿਨ ਹੋਣ ਵਾਲੇ ਹਨ। ਉਹ ਮੈਕਸੀਕੋ ਦੇ ਸਮੁੰਦਰੀ ਕਿਨਾਰੇ ਤੋਂ 120 ਕਿਲੋਮੀਟਰ ਦੂਰ ਗਏ ਤੇ ਆਪਣਾ ਜਾਲ ਸਮੁੰਦਰ ਵਿੱਚ ਵਿਛਾ ਦਿੱਤਾ। ਪਰ ਉਸੇ ਟਾਈਮ ਇੱਕ ਖੌਫਨਾਕ ਸਮੁੰਦਰੀ ਤੂਫਾਨ ਆ ਗਿਆ। ਆਪਣੀ ਜਾਨ ਬਚਾਉਣ ਲਈ ਉਹ ਜਾਲ ਛੱਡ ਕੇ ਸਮੁੰਦਰੀ ਕਿਨਾਰੇ ਵੱਲ ਵਾਪਸ ਭੱਜੇ। 6 ਘੰਟੇ ਬੋਟ ਨੂੰ ਤੇਜ਼ ਭਜਾ ਕੇ ਉਹ ਕਿਨਾਰੇ ਤੋਂ ਸਿਰਫ 20 ਕਿਲੋਮੀਟਰ ਦੂਰ ਰਹਿ ਚੁੱਕੇ ਸਨ ਤੇ ਉਹਨਾਂ ਨੂੰ ਕਿਨਾਰਾ ਨਜ਼ਰ ਵੀ ਆਉਣ ਲੱਗਾ। ਉਹ ਤੂਫਾਨ ਨੂੰ ਬਹੁਤ ਪਿੱਛੇ ਛੱਡ ਆਏ ਸਨ, ਪਰ ਹੁਣ ਉਹਨਾਂ ਦੀ ਕਿਸਮਤ ਕੰਮ ਕਰਨਾ ਛੱਡਣ ਵਾਲੀ ਸੀ, ਕਿਉਂਕਿ ਕਿਨਾਰੇ ਤੋਂ ਸਿਰਫ 20 ਕਿਲੋਮੀਟਰ ਦੂਰ ਉਹਨਾਂ ਦੀ ਬੋਟ ਦਾ ਇੰਜਨ ਖਰਾਬ ਹੋ ਗਿਆ ਤੇ ਉਹਨਾਂ ਕੋਲ ਚੱਪੂ ਵੀ ਨਹੀਂ ਸਨ ਅਤੇ ਨਾ ਹੀ ਬੋਟ ਨੂੰ ਕੰਟਰੋਲ ਕਰਨ ਵਾਲਾ ਸੇਲ। ਉਹਨਾਂ ਕੋਲ ਇੱਕ ਰੇਡੀਓ ਸੀ ਜਿਸ ਨਾਲ ਉਹਨਾਂ ਆਪਣੀ ਲੋਕੇਸ਼ਨ ਆਪਣੇ ਬੌਸ ਨੂੰ ਭੇਜੀ ਤੇ ਜਵਾਬ ਦਾ ਵੇਟ ਕਰਨ ਲੱਗੇ। ਪਰ ਇਸ ਤੋਂ ਬਾਅਦ ਜੋ ਹੋਇਆ ਉਹ ਹਰ ਮਛੇਰੇ ਦਾ ਖੌਫਨਾਕ ਸੁਪਨਾ ਹੁੰਦਾ ਹੈ। ਆਪਣੇ ਜਵਾਬ ਦਾ ਵੇਟ ਕਰਦੇ ਕਰਦੇ ਉਹਨਾਂ ਦੇ ਰੇਡੀਓ ਦੀ ਬੈਟਰੀ ਵੀ ਖਤਮ ਹੋ ਗਈ, ਜਿਸ ਨਾਲ ਦੋਵੇਂ ਮਛੇਰਿਆਂ ਦੀ ਬਾਕੀ ਦੁਨੀਆ ਨਾਲ ਕੰਟੈਕਟ ਖਤਮ ਹੋ ਗਿਆ। ਉਹ ਅਜੇ ਇਸ ਗਮ ਵਿੱਚ ਹੀ ਸਨ ਕਿ ਅਚਾਨਕ ਉਹ ਹੋਇਆ ਜਿਸ ਬਾਰੇ ਉਹਨਾਂ ਕਦੀ ਸੋਚਿਆ ਵੀ ਨਹੀਂ ਸੀ। ਤੇਜ਼ ਹਵਾਵਾਂ ਨੇ ਉਹਨਾਂ ਨੂੰ ਆਪੇ ਸਮੁੰਦਰ ਵੱਲ ਧੱਕਣਾ ਸ਼ੁਰੂ ਕਰ ਦਿੱਤਾ। ਜੋ ਕਿਨਾਰਾ ਉਹਨਾਂ ਨੂੰ ਨਜ਼ਰ ਆ ਰਿਹਾ ਸੀ ਹੌਲੀ ਹੌਲੀ ਉਹਨਾਂ ਤੋਂ ਦੂਰ ਹੁੰਦਾ ਗਿਆ। ਉਹਨਾਂ ਦੇ ਬੌਸ ਨੇ ਉਹਨਾਂ ਨੂੰ ਲੱਭਣ ਲਈ ਕੁਝ ਲੋਕਾਂ ਨੂੰ ਭੇਜਿਆ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ, ਕਿਉਂਕਿ ਜਿਵੇਂ ਜਿਵੇਂ ਵਕਤ ਬੀਤਦਾ ਜਾ ਰਿਹਾ ਸੀ ਉਹਨਾਂ ਦਾ ਬਚਣਾ ਮੁਸ਼ਕਲ ਸਮਝਿਆ ਜਾ ਰਿਹਾ ਸੀ। ਇਸ ਹਾਦਸੇ ਦੇ 5 ਦਿਨ ਬੀਤ ਜਾਣ ਤੋਂ ਬਾਅਦ ਹਵਾਵਾਂ ਜੋਜ਼ ਦੀ ਬੋਟ ਨੂੰ 400 ਤੋਂ ਵੀ ਜ਼ਿਆਦਾ ਕਿਲੋਮੀਟਰ ਦੂਰ ਲੈ ਗਈਆਂ ਸਨ। ਉਹ ਸਮੁੰਦਰ ਦੇ ਅਜਿਹੇ ਹਿੱਸੇ ਵਿੱਚ ਪਹੁੰਚ ਚੁੱਕੇ ਸਨ ਜਿੱਥੇ ਉਹਨਾਂ ਦੇ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਸੀ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਉਹਨਾਂ ਦੀ ਬੋਟ ਇੰਨੀ ਛੋਟੀ ਹੈ ਕਿ ਜਿਸ ਨੂੰ ਦੂਰ ਤੋਂ ਨਹੀਂ ਦੇਖਿਆ ਜਾ ਸਕਦਾ। ਨਾ ਉਹਨਾਂ ਦੇ ਕੋਲ ਕੋਈ ਫਲੇਅਰ ਗਨ ਸੀ ਅਤੇ ਨਾ ਹੀ ਉਹ ਅੱਗ ਲਗਾ ਕੇ ਧੂਏ ਨਾਲ ਸਿਗਨਲ ਦੇ ਸਕਦੇ ਸੀ। ਜੋਜ਼ ਤੇ ਉਸਦੇ ਸਾਥੀ ਨੂੰ ਪਤਾ ਲੱਗ ਚੁੱਕਾ ਸੀ ਕਿ ਉਹਨਾਂ ਦੇ ਬਚਣ ਦੇ ਚਾਂਸ 1% ਤੋਂ ਵੀ ਘੱਟ ਹੋ ਚੁੱਕੇ ਹਨ। ਜੋ ਖਾਣਾ ਪੀਣਾ ਉਹ ਲੈ ਕੇ ਆਏ ਸਨ ਉਹ ਬਹੁਤ ਪਹਿਲਾਂ ਹੀ ਖਤਮ ਹੋ ਚੁੱਕਾ ਸੀ। ਇਸ ਲਈ ਪੇਟ ਭਰਨ ਲਈ ਉਹਨਾਂ ਨੇ ਉਹਨਾਂ ਪੰਛੀਆਂ ਨੂੰ ਫੜ ਕੇ ਖਾਣਾ ਸ਼ੁਰੂ ਕਰ ਦਿੱਤਾ ਜੋ ਉਹਨਾਂ ਦੀ ਬੋਟ ਉੱਤੇ ਆਣ ਕੇ ਬੈਠਦੇ ਸਨ। ਇਸ ਦੇ ਨਾਲ ਨਾਲ ਉਹ ਮੱਛੀਆਂ ਅਤੇ ਕਛੂਆਂ ਨੂੰ ਫੜ ਕੇ ਕੱਚੀਆਂ ਖਾਣ ਲੱਗੇ। ਸਮੁੰਦਰ ਦਾ ਖਾਰਾ ਪਾਣੀ ਪੀਣ ਨਾਲ ਉਹ ਮਰ ਸਕਦੇ ਸਨ। ਇਸ ਲਈ ਬਾਰਿਸ਼ ਦਾ ਪਾਣੀ ਸਮੁੰਦਰ ਵਿੱਚ ਤੈਰਦੀਆਂ
ਪਲਾਸਟਿਕ ਦੀਆਂ ਬੋਤਲਾਂ ਵਿੱਚ ਜਮ੍ਹਾਂ ਕਰਕੇ ਪੀਣ ਲੱਗੇ। ਪਰ ਜਦੋਂ ਕਦੀ ਕਈ ਦਿਨਾਂ ਤੱਕ ਬਾਰਿਸ਼ ਨਾ ਹੁੰਦੀ ਤਾਂ ਉਹ ਮੱਛੀਆਂ ਅਤੇ ਕਛੂਆਂ ਦਾ ਖੂਨ ਪੀਂਦੇ। ਉਹ ਵੀ ਉਦੋਂ ਜਦੋਂ ਕਦੇ ਉਹ ਮੱਛੀਆਂ ਫੜਨ ਵਿੱਚ ਕਾਮਯਾਬ ਹੋ ਪਾਉਂਦੇ। ਦਿਨ ਗੁਜ਼ਰਦੇ ਗਏ ਅਤੇ ਫਿਰ ਮਹੀਨੇ ਵੀ। ਇਹ ਦੋਵੇਂ ਜਿਸ ਮਾਨਸਿਕ ਸਥਿਤੀ ਵਿੱਚੋਂ ਗੁਜ਼ਰ ਰਹੇ ਸਨ, ਸਾਡੇ ਲਈ ਇਮੇਜਿਨ ਕਰਨਾ ਵੀ ਮੁਸ਼ਕਿਲ ਹੈ। ਜੋਰਜ ਦਾ ਸਾਥੀ ਇਸ ਮਾਨਸਿਕ ਸਥਿਤੀ ਨੂੰ ਬਰਦਾਸ਼ਤ ਨਹੀਂ ਕਰ ਸਕਿਆ। ਇਸ ਲਈ ਉਸਨੇ 4 ਮਹੀਨੇ ਬਾਅਦ ਸਮੁੰਦਰ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ। ਹੁਣ ਇਸ ਛੋਟੀ ਬੋਟ ਤੇ ਗੱਲ ਕਰਨ ਲਈ ਜੋਰਜ ਦੇ ਨਾਲ ਕੋਈ ਨਹੀਂ ਸੀ। ਉਹ ਚਾਰੇ ਪਾਸੇ ਤੋਂ ਘਿਰੇ ਵਿਸ਼ਾਲ ਸਮੁੰਦਰ ਵਿੱਚ ਇਕੱਲਾ ਜ਼ਿੰਦਗੀ ਗੁਜ਼ਾਰਨ ਲੱਗਾ। ਮੈਪ ਵਿੱਚ ਦੇਖਿਆ ਜਾਵੇ ਤਾਂ ਅੰਦਾਜ਼ੇ ਦੇ ਮੁਤਾਬਿਕ ਜੋਰਜ ਪੈਸੀਫਿਕ ਓਸ਼ਨ ਦੇ ਉਸ ਹਿੱਸੇ ਵਿੱਚ ਪਹੁੰਚ ਚੁੱਕਾ ਸੀ ਜੋ ਦੁਨੀਆ ਦਾ ਸਭ ਤੋਂ ਵੀਰਾਨ ਹਿੱਸਾ ਹੈ। ਇੱਥੋਂ ਕਾਰਗੋ ਸ਼ਿਪ ਵੀ ਕਦੀ-ਕਦੀ ਹੀ ਜਾਂਦੇ ਹਨ। ਜੋਰਜ ਨੂੰ ਸਮੁੰਦਰ ਵਿੱਚ ਗਵਾਚੇ ਹੋਏ ਨੂੰ 6 ਮਹੀਨੇ ਤੋਂ ਵੀ ਜ਼ਿਆਦਾ ਸਮਾਂ ਹੋ ਚੁੱਕਿਆ ਸੀ ਤੇ ਇਸ ਦੌਰਾਨ ਉਸਨੇ ਆਪਣਾ ਸਾਥੀ ਵੀ ਖੋ ਦਿੱਤਾ ਸੀ। ਇਕੱਲਾ ਰਹਿ ਕੇ ਉਹ ਕਾਫੀ ਟੈਨਸ਼ਨ ਵਿੱਚ ਆ ਗਿਆ ਸੀ। ਇੱਕ ਦਿਨ ਜੋਰਜ ਨੂੰ ਦੂਰ ਤੋਂ ਸਮੁੰਦਰ ਵਿੱਚ ਇੱਕ ਕਾਰਗੋ ਸ਼ਿਪ ਗੁਜ਼ਰਦੀ ਦਿਖਾਈ ਦਿੱਤੀ। ਪਿਛਲੇ 6 ਮਹੀਨੇ ਵਿੱਚ ਉਹ ਪਹਿਲੀ ਸ਼ਿਪ ਦੇਖ ਰਿਹਾ ਸੀ ਜਿਸ ਨੂੰ ਦੇਖ ਕੇ ਉਸ ਦੀ ਜ਼ਿੰਦਾ ਰਹਿਣ ਦੀ ਇੱਛਾ ਜਾਗ ਉੱਠੀ। ਉਸਨੇ ਕਾਰਗੋ ਸ਼ਿਪ ਦਾ ਧਿਆਨ ਆਪਣੇ ਵੱਲ ਖਿੱਚਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸ਼ਿਪ ਵਿੱਚ ਜੋ ਲੋਕ ਸਨ ਉਹਨਾਂ ਨੂੰ ਇਹ ਛੋਟੀ ਬੋਟ ਨਜ਼ਰ ਨਾ ਆਈ। ਦੇਖਦਿਆਂ ਹੀ ਦੇਖਦਿਆਂ ਕਾਰਗੋ ਸ਼ਿਪ ਉੱਥੋਂ ਚਲੀ ਗਈ। ਸਮੁੰਦਰ ਵਿੱਚ ਇੱਕ ਦਿਨ ਮੌਤ ਨਾਲ ਲੜਨ ਤੋਂ ਬਾਅਦ ਉਸ ਨੂੰ ਜਾਨ ਬਚਾਉਣ ਦਾ ਇੱਕ ਆਸਰਾ ਮਿਲਿਆ ਸੀ, ਪਰ ਉਹ ਵੀ ਬਿਨਾਂ ਧਿਆਨ ਦਿੱਤਾ ਚਲਿਆ ਗਿਆ। 11 ਮਹੀਨੇ ਬਾਅਦ ਜੋਰਜ ਬੋਟ ਤੇ 8000 ਕਿਲੋਮੀਟਰ ਤੋਂ ਵੱਧ ਸਫ਼ਰ ਕਰ ਚੁੱਕਾ ਸੀ। ਉਸ ਦੇ ਕੱਪੜੇ ਵੀ ਪਾੜ ਚੁੱਕੇ ਸਨ ਅਤੇ ਉਸ ਕੋਲ ਖੁਦ ਨੂੰ ਸਨਲਾਈਟ ਤੋਂ ਬਚਾਉਣ ਲਈ ਕੁਝ ਵੀ ਨਹੀਂ ਬਚਿਆ ਸੀ। ਆਖਿਰਕਾਰ ਉਹ ਘੜੀ ਆ ਗਈ ਜਦੋਂ ਕਿਸਮਤ ਜੋਰਜ ਤੇ ਮਿਹਰਬਾਨ ਹੋ ਗਈ। 30 ਜਨਵਰੀ 2014 ਨੂੰ ਯਾਨੀ ਪੂਰੇ 14 ਮਹੀਨੇ ਬਾਅਦ ਜੋਰਜ ਨੇ ਆਪਣੇ ਆਸ-ਪਾਸ ਪਾਣੀ ਵਿੱਚ ਨਾਰੀਅਲ ਤੈਰਦੇ ਦੇਖੇ। ਉਹ ਸਮਝ ਗਿਆ ਸੀ ਕਿ ਲਾਗੇ ਹੀ ਕਿਤੇ ਆਈਲੈਂਡ ਹੈ ਜਿਸ ਦੇ ਦਰਖਤਾਂ ਤੋਂ ਨਾਰੀਅਲ ਟੁੱਟ ਕੇ ਪਾਣੀ ਵਿੱਚ ਤੈਰ ਰਹੇ ਹਨ। ਥੋੜੀ ਦੇਰ ਬਾਅਦ ਉਸ ਨੂੰ ਸੱਚ ਵਿੱਚ ਹੀ ਆਈਲੈਂਡ ਨਜ਼ਰ ਆਉਣ ਲੱਗਾ। ਉਸ ਨੂੰ ਲੱਗਾ ਕਿ ਇਹ ਆਈਲੈਂਡ ਵੀ ਉਸ ਕੋਲੋਂ ਮਿਸ ਨਾ ਹੋ ਜਾਵੇ, ਇਸ ਲਈ ਉਸਨੇ ਪਾਣੀ ਵਿੱਚ ਛਾਲ ਮਾਰੀ ਤੇ ਤੈਰਦਾ ਹੋਇਆ ਆਈਲੈਂਡ ਤੇ ਪਹੁੰਚ ਗਿਆ। ਪਿਛਲੇ 14 ਮਹੀਨੇ ਤੋਂ ਬਾਅਦ ਜੋਰਜ ਨੇ ਪਹਿਲੀ ਵਾਰ ਜ਼ਮੀਨ ਤੇ ਕਦਮ ਰੱਖਿਆ ਸੀ। ਜਦੋਂ ਆਈਲੈਂਡ ਤੇ ਪਹੁੰਚਿਆ ਤਾਂ ਉਸ ਨੂੰ ਇੱਕ ਛੋਟਾ ਬੀਚ ਹਾਊਸ ਦਿਖਾਈ ਦਿੱਤਾ ਜਿਸ ਵਿੱਚ ਇੱਕ ਵਿਅਕਤੀ ਮੌਜੂਦ ਸੀ, ਜਿਸ ਨੂੰ ਦੇਖ ਕੇ ਜੋਰਜ ਨੂੰ ਰਾਹਤ ਮਹਿਸੂਸ ਹੋਈ। ਇਹ ਆਈਲੈਂਡ ਮਾਰਸ਼ਲ ਆਈਲੈਂਡ ਦਾ ਇੱਕ ਰਿਮੋਟ ਆਈਲੈਂਡ ਹੈ ਜਿਸ ਨੂੰ ਏਬੋਨ ਐਟੋਲ ਕਿਹਾ ਜਾਂਦਾ ਹੈ। ਇਹ ਆਈਲੈਂਡ ਜੋਰਜ ਦੇ ਸਟਾਰਟਿੰਗ ਪੁਆਇੰਟ ਤੋਂ 11000 ਕਿਲੋਮੀਟਰ ਦੂਰ ਹੈ। ਇਹ ਵੀ ਜੋਰਜ ਦੀ ਕਿਸਮਤ ਸੀ ਕਿ ਉਹ ਸਮੁੰਦਰ ਵਿੱਚ ਛੋਟੇ ਡੌਟ ਜਿੰਨੇ ਆਈਲੈਂਡ ਤੇ ਪਹੁੰਚ ਗਿਆ। ਜੇਕਰ ਉਸ ਕੋਲੋਂ ਇਹ ਆਈਲੈਂਡ ਵੀ ਮਿਸ ਹੋ ਜਾਂਦਾ ਤਾਂ ਅਗਲਾ ਸਟਾਪ ਉਸ ਦਾ ਫਿਲੀਪੀਨ ਤੇ ਜਾ ਕੇ ਹੁੰਦਾ ਜੋ ਇਸ ਆਈਲੈਂਡ ਤੋਂ ਵੀ 5000 ਕਿਲੋਮੀਟਰ ਦੂਰ ਹੈ। ਉਤੋਂ ਉਸ ਨੂੰ ਵਾਪਸ ਉਸ ਦੇ ਘਰ ਭੇਜ ਦਿੱਤਾ ਗਿਆ। ਘਰ ਪਹੁੰਚ ਕੇ ਉਸ ਨੇ 438 ਡੇਜ਼ ਨਾਮ ਦੀ ਬੁੱਕ ਪਬਲਿਸ਼ ਕੀਤੀ, ਜਿਸ ਦੇ ਪਬਲਿਸ਼ ਤੋਂ ਬਾਅਦ ਜੋਰਜ ਅਤੇ ਉਸ ਦੇ ਸਾਥੀ ਨੂੰ ਮਾਰਨ ਦਾ ਇਲਜ਼ਾਮ ਲਗਾ ਕੇ ਕੇਸ ਕਰ ਦਿੱਤਾ ਗਿਆ। ਜੋਰਜ ਤੇ ਇਲਜ਼ਾਮ ਲਗਾਇਆ ਗਿਆ ਕਿ ਉਸਨੇ ਆਪਣੇ ਸਾਥੀ ਨੂੰ ਮਾਰ ਕੇ ਖਾ ਲਿਆ ਹੈ ਅਤੇ ਜੋਰਜ ਤੇ $1 ਮਿਲੀਅਨ ਦਾ ਜੁਰਮਾਨਾ ਕੀਤਾ ਗਿਆ, ਪਰ ਜੋਰਜ ਅਨੁਸਾਰ ਉਸ ਦੇ ਸਾਥੀ ਨੇ ਸੁਸਾਈਡ ਕਰ ਲਿਆ ਸੀ। ਦੋਸਤੋ, ਵੀਡੀਓ ਵੇਖਣ ਲਈ ਥੈਂਕ ਯੂ ਵੈਰੀ ਮੱਚ। ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਥੈਂਕ ਯੂ। ਮਿਲਦੇ ਹਾਂ ਅਗਲੀ ਸ਼ਾਨਦਾਰ ਵੀਡੀਓ ਦੇ ਵਿੱਚ।